ਲੋ ਜੀ ਹੁਣ ਕਲਾਸਾਂ ਲਾ ਚੁੱਕੇ ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੈਲਕਮ ਟੂ ਆਵਰ ਨਿਊ ਵਲੌਗ ਉਹ ਟਿਕ ਜਾ ਪੰਜਾਬ ਟਾਈਮ ਹੋ ਗਿਆ 12 ਵਜੇ ਕੀ ਤੇ ਅੱਜ ਅਸੀਂ ਚੱਲੇ ਆ ਬਣਾਸਰ ਬਾਗ ਦੇ ਵਿੱਚ ਬਸ ਬੰਦ ਕਰ ਦੇ ਨੂੰ ਪੜਾਣਾ ਲੈਂਦੇ ਇਹਨੂੰ ਬਣਾਸਰ ਬਾਗ ਦੇ ਵਿੱਚ ਬਹੁਤ ਕੁਝ ਦੇਖਣ ਵਾਲੀ ਚੀਜ਼ਾਂ ਨੇ ਹਨਾ ਅੱਜ ਤੇ ਮਿਊਜ਼ੀਅਮ ਵੀ ਦਿਖਾਵਾਂਗੇ ਕੋਸ਼ਿਸ਼ ਕਰਾਂਗੇ ਤੇ ਫੋਟੋਗ੍ਰਾਫੀ ਕਰ ਲਈਏ ਉੱਥੇ ਪਰ ਉੱਥੇ ਅਲਾਊਡ ਨਹੀਂ ਹੈ ਜੀ ਠੀਕ ਆ ਬੰਦ ਕਰੋ ਉਹ ਪਿੱਛੇ ਰਹਿ ਗਿਆ ਕਾਲਜ ਦਾ ਗੇਟ ਕਾਲਜ ਅਸੀਂ ਬਾਹਰ ਨਿਕਲੇ ਹਾਂ ਹੁਣ ਚੱਲਦੇ ਹਾਂ ਬਣਾਸਰ ਬਾਗ ਸਿੱਧਾ ਚੱਲ ਚੱਲ ਸਿੱਧਾ ਚੱਲ ਤੂੰ ਬਸ ਆ ਗਿਆ ਜੀ ਆਪਣਾ ਬਣਾਸਰ ਬਾਗ ਹੈ ਓਏ ਮੈਂ ਬੱਕੂ ਮੈਂ ਤਾਂ ਨਹੀਂ ਵਾ ਕਿਉਂ ਤੇਰਾ ਚੈਨਲ ਫੇਲ ਹੋ ਜੂ ਨਾ ਹਾਈ ਗਾਈਸ ਹੁਣ ਥੋੜਾ ਜਿਹਾ ਸਮਾਰ ਕੇ ਬੋਲਦੇ ਆਪਾਂ ਲਓ ਜੀ ਇੱਧਰ ਹੈ ਵਾਰਡੀਓ ਸਟੇਡੀਅਮ थोड़ी फिगर बन नहीं रही बिलकुल ਉਹ ਆ ਗਿਆ ਆਪਣਾ ਮਿਊਜ਼ੀਅਮ ਪਹਿਲਾਂ ਮਤਲਬ ਬਹੁਤ ਖਰਾਬ ਹਾਲਾਤ ਸੀਗੇ ਇਹਦੇ ਇਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸੰਭਾਲਣ ਲਈ ਅਤੇ ਖਰਚਾ ਕੀਤਾ ਗਿਆ ਚਮਨਜੋਤ ਇਹਦੇ ਬਾਰੇ ਦੱਸ ਕੁਛ ਹਾਂ ਇਹਦੇ ਬਾਰੇ ਮੈਂ ਤਾਂ ਬਿਲਡਿੰਗ ਬਹੁਤ ਵਧੀਆ ਬਿਲਡਿੰਗ ਆ ਓਏ ਨਹੀਂ ਇਹਦੇ 'ਚ ਬੋਲਣਾ ਵਲੌਗ 'ਚ ਯਾਰ ਕੁਛ ਵਧੀਆ ਜਿਹਾ ਬੋਲਦੇ ਹੁਣ ਇਹਦੇ ਬਾਰੇ ਪਤਾ ਤਾਂ ਹੋਣਾ ਚਾਹੀਦਾ ਪਹਿਲਾਂ ਲੈਟਸ ਰੀਡ देयर ਵਾਂ ਪੇ ਜਾ ਕੇ ਹਮ ਦੇਖਦੇ ਕਿੱਥੇ ਲਿਖਿਆ ਹੈ ਕੀ ਹੈ ਅੱਛਾ ਉਹ ਸਾਹਮਣੇ ਦੇਖਦੇ ਆ ਆ ਜਾ ਫਤਾਬ ਹੋਈ ਹੋਈ ਸੂਚਨਾ ਯਹਾਂ ਤੱਕ ਮੁਝੇ ਦਿਖਾਈ ਦੇ ਰਹਾ ਹੈ ਪੜੂੰਗਾ ਤੂੰ ਵੀਡੀਓ ਚ ਇਹ ਸਮਾਰਕ ਪੰਜਾਬ ਸਰਕਾਰ ਦੇ ਪ੍ਰਾਚੀਨ ਤੇ ਇਤਿਹਾਸਿਕ ਸਮਾਰਕਾਂ ਤੇ ਪੁਰਾਤਨ ਸਥਾਨਾਂ ਅਤੇ ਅਵਸ਼ੇਸ਼ਾਂ ਨਾਲ ਸੰਬੰਧਿਤ ਸਨ 1934 ਨਹੀਂ 64 फिलहाल बैग बारे रखने ने बैगे बैग बहार रख देंगे ਮਿਊਜ਼ੀਅਮ ਦੇ ਵਿੱਚ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਕਰਨ ਦੀ ਇਜਾਜ਼ਤ ਹੈ ਨਹੀਂ ਸੀਗੀ ਉਹ ਇਸ ਕਰਕੇ ਹੋ ਸਕਦਾ ਕਿ ਇਸ ਮਿਊਜ਼ੀਅਮ ਦੇ ਵਿੱਚ ਬੇਸ਼ਕੀਮਤੀ ਜੋ ਚੀਜ਼ਾਂ ਨੇ ਉਹ ਨਹੀਂ ਚਾਹੁੰਦੇ ਕਿ ਉਹ ਸੋਸ਼ਲ ਮੀਡੀਆ 'ਤੇ ਉੱਪਰ ਫੈਲਣ ਫਿਰ ਹੈ ਨਾ ਮਿਊਜ਼ੀਅਮ ਬਣਾਏ ਦਾ ਵੀ ਕੋਈ ਫਾਇਦਾ ਨਹੀਂ ਅਗਰ ਦੂਰ ਬੈਠੇ ਲੋਕ ਫੋਨ ਰਾਹੀਂ ਹੀ ਉਹਨਾਂ ਚੀਜ਼ਾਂ ਨੂੰ ਦੇਖ ਪਾਉਂਦੇ ਸੋ ਇਸ ਕਰਕੇ ਇਹ ਇੱਕ ਕਾਰਨ ਹੋ ਸਕਦਾ ਕਿ ਫੋਟੋ ਨਾ ਖਿੱਚਣ ਦੇਣ ਦਾ ਇਹ ਇਮਾਰਤ ਮਿਊਜ਼ੀਅਮ ਬਣਨ ਤੋਂ ਪਹਿਲਾਂ ਮਹਾਰਾਜਾ ਰਣਵੀਰ ਸਿੰਘ ਦਾ ਦੀਵਾਨੇ ਹਾਲ ਹੋਇਆ ਕਰਦਾ ਸੀ ਮਿਊਜ਼ੀਅਮ ਬਾਰੇ ਜਾਣਨ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਰਣਵੀਰ ਸਿੰਘ ਦੇ ਬੈਕਗ੍ਰਾਉਂਡ ਬਾਰੇ ਜਾਣਦੇ ਹਾਂ ਸਭ ਤੋਂ ਪਹਿਲਾਂ ਹੈ ਨਾ ਰਿਆਸਤਾਂ ਬਾਰੇ ਪੜ੍ਹਨ ਤੋਂ ਪਹਿਲਾਂ ਰਿਆਸਤ ਦਾ ਮਤਲਬ ਪਤਾ ਹੋਣਾ ਜ਼ਰੂਰੀ ਆ ਜਿਵੇਂ ਮੈਂ ਲਿਖਿਆ ਹੋਇਆ ਕਿ ਰਿਆਸਤ ਦਾ ਜਿਹੜਾ ਮਤਲਬ ਹੈ ਉਹ ਰਾਜ ਸਲਤਨਤ ਜਾਂ ਹਕੂਮਤ ਹੁੰਦਾ ਠੀਕ ਆ ਅਤੇ ਉਸ ਤੋਂ ਬਾਅਦ ਦੂਜੇ ਨੰਬਰ ਦੀ ਗੱਲ ਹੈ ਜੋ
ਜੋ ਆਪਣੀਆਂ 8 ਰਿਆਸਤਾਂ ਦੇ ਵਿੱਚੋਂ 3 ਰਿਆਸਤਾਂ ਸੀਗੀਆਂ, ਪਟਿਆਲਾ, ਨਾਭਾ ਅਤੇ ਜੀਂਦ ਰਿਆਸਤ। ਇਹ ਸਾਰੀਆਂ ਤਿੰਨੋਂ ਮਤਲਬ ਫੁਲਕੀਆਂ ਮਿਸਲ ਦੇ ਨਾਲ ਸੰਬੰਧ ਰੱਖਦੀਆਂ ਸੀ। ਮਤਲਬ ਕਿ ਫੁਲਕੀਆਂ ਮਿਸਲ ਜਿਸਨੇ ਬਣਾਈ ਸੀ ਉਹਦੀਆਂ ਜੋ ਅੱਗੇ ਪੀੜ੍ਹੀਆਂ ਚੱਲਦੀਆਂ ਆਈਆਂ ਉਹਨਾਂ 'ਚੋਂ 3 ਰਿਆਸਤਾਂ ਨੇ ਜਿਹੜੀਆਂ ਇਹ ਬਾਹਰ ਨਿਕਲੀਆਂ। ਫੁਲਕੀਆਂ ਮਿਸਲ ਮਤਲਬ ਕਿ ਆਪਾਂ ਪਹਿਲਾਂ ਇਹਨੂੰ ਸਮਝਦੇ ਹਾਂ, ਵੀ ਥੋੜ੍ਹੀ ਜਾਣਕਾਰੀ ਹਾਸਿਲ ਕਰਦੇ ਹਾਂਗੇ। ਦੇਖੋ ਜਦੋਂ ਨਾ 18ਵੀਂ ਸ਼ਤਾਬਦੀ ਦੇ ਆਸ ਪਾਸ ਔਰੰਗਜ਼ੇਬ ਦੀ ਮੌਤ ਹੋਈ ਉਦੋਂ ਮੁਗਲ ਸਾਮਰਾਜ ਜਿਹੜਾ ਟੁੱਟਣ ਲੱਗ ਗਿਆ। ਪੰਜਾਬ 'ਚ ਜਿਹੜੇ ਅਲੱਗ ਅਲੱਗ ਸਿੱਖਾਂ ਦੇ ਗੁੱਟ ਬਣੇ ਹੋਏ ਸੀ ਤਾਂ ਉਹਨਾਂ ਨੇ ਨਾ ਆਪਦੇ ਰਾਜ ਸਥਾਪਿਤ ਕੀਤੇ, ਜਿਸ ਤਰ੍ਹਾਂ ਕਿ ਮਹਾਰਾਜਾ ਰਣਜੀਤ ਸਿੰਘ ਸੀ ਜਿਹੜੇ ਉਹ ਸ਼ੁਕਰਚੱਕੀਆਂ ਮਿਸਲ ਦੇ ਮੋਢੀ ਸੀ, ਅਤੇ ਅੰਮ੍ਰਿਤਸਰ ਉੱਤੇ ਹੁੰਦਾ ਸੀ ਜਿਹੜਾ ਭੰਗੀ ਮਿਸਲ ਦਾ ਰਾਜ। ਉਵੇਂ ਕਪੂਰਥਲੇ ਸੀ ਜਾਂ ਕਪੂਰਥਲੇ ਇਸ ਵਿੱਚ ਸੀਗਾ ਜੋ ਉਹ ਅੱਲੂ ਵਾਲੀਆਂ ਮਿਸਲ ਦਾ ਰਾਜ ਹੁੰਦਾ ਸੀ। ਟੋਟਲ ਜਿਹੜੀਆਂ ਮਿਸਲਾਂ ਸੀਗੀਆਂ ਉਹ 12 ਸੀਗੀਆਂ। ਅਗਰ ਮੈਂ ਤੁਹਾਨੂੰ ਸਾਰੀਆਂ ਦੱਸਾਂ ਤਾਂ ਹੈਗੀਆਂ ਇਸ ਤਰ੍ਹਾਂ, ਇੱਕ ਹੈਗੀ ਸੀ ਕਰੋੜ ਸਿੰਘੀਆਂ ਮਿਸਲ, ਦੂਜੀ ਹੈਗੀ ਸੀ ਨਿਸ਼ਾਨ ਵਾਲੀਆਂ ਮਿਸਲ, ਤੀਸਰੀ ਹੈਗੀ ਸੀ ਸ਼ਹੀਦਾਂ ਮਿਸਲ, ਚੌਥੀ ਹੈਗੀ ਸੀ ਨਿਕਾਈ ਮਿਸਲ, ਪੰਜਵੀਂ ਹੈਗੀ ਸੀ ਡੱਲੇ ਵਾਲੀਆਂ ਮਿਸਲ, ਛੇਵੀਂ ਹੈਗੀ ਸੀ ਰਾਮਗੜੀਆ ਮਿਸਲ, ਫੁਲਕੀਆਂ ਮਿਸਲ, ਭੰਗੀ ਮਿਸਲ, ਅੱਲੂ ਵਾਲੀਆਂ ਮਿਸਲ, ਕਨਹੱਈਆ ਮਿਸਲ, ਫੈਜ਼ਲਪੁਰੀਆ ਮਿਸਲ ਅਤੇ ਸ਼ੁਕਰਚੱਕੀਆਂ ਮਿਸਲ, ਜਿਵੇਂ ਕਿ ਦੱਸਿਆ ਮੈਂ। ਅਤੇ ਇਹਨਾਂ ਦੇ ਸਾਰਿਆਂ ਦੇ ਆਪਣੇ ਆਪਣੇ ਜਿਹੜੇ ਸੀਗੇ ਫਾਊਂਡਰ ਸੀਗੇ। ਸੋ ਇਸ ਤਰ੍ਹਾਂ ਮਿਸਲ ਦਾ ਮੈਨੂੰ ਲੱਗਦਾ ਕਿ ਤੁਹਾਨੂੰ ਸਮਝ ਆ ਗਿਆ ਹੋਊਗਾ। ਹੁਣ ਆਪਾਂ ਚੱਲਦੇ ਹਾਂਗੇ ਜੀਂਦ ਰਿਆਸਤ ਕੰਨੀ। ਦੇਖੋ ਜਿਵੇਂ ਆਪਾਂ ਕਿ ਮਿਸਲ ਦੇਖਿਆ ਕਿ ਫੁਲਕੀਆਂ ਮਿਸਲ ਤੋਂ ਹੀ 3 ਰਿਆਸਤਾਂ ਨੇ ਜਿਹੜੀਆਂ ਨਿਕਲੀਆਂ ਨੇ, ਤਾਂ ਜਿਹੜੀ ਫੁਲਕੀਆਂ ਮਿਸਲ ਸੀਗੀ ਉਹ ਚੌਧਰੀ ਫੂਲ ਸਿੰਘ ਨੇ ਬਣਾਈ ਸੀ, ਅਤੇ ਇਹ ਸਾਰੀ ਉਹਨਾਂ ਦੀਆਂ ਪੀੜ੍ਹੀਆਂ ਚੱਲ ਰਹੀਆਂ ਸੀਗੀਆਂ ਉਸ ਸਮੇਂ। ਅਤੇ ਚੌਧਰੀ ਫੂਲ ਸਿੰਘ ਦੇ ਅੱਗੇ 5 ਪੁੱਤਰ ਸੀਗੇ, ਅਤੇ ਇਹ ਉਹੀ ਚੌਧਰੀ ਫੂਲ ਸਿੰਘ ਹੈ ਜਿਹਨੇ ਕਿ ਰਾਮਪੁਰਾ ਫੂਲ ਹੈ ਜਿਹੜਾ ਵਸਾਇਆ। ਅਤੇ ਚੌਧਰੀ ਫੂਲ ਸਿੰਘ ਦੇ 5 ਪੁੱਤਰ, ਪਹਿਲੇ ਹੈਗਾ ਸੀਗਾ ਸਭ ਤੋਂ ਵੱਡਾ ਤਿਲੋਖਾ, ਅਤੇ ਫਿਰ ਰਾਮਾ, ਫਿਰ ਰਘੂ, ਫਿਰ ਚੰਨੂ, ਫਿਰ ਝੰਡੂ, ਫਿਰ ਤਖਤਮਲ। ਠੀਕ ਹੈ, ਪਹਿਲਾਂ ਆਪਾਂ ਤਿਲੋਖਾ ਵੱਲ ਦੇਖ ਲੈਂਦੇ ਕਿ ਉਹਨਾਂ ਦੇ ਕਿੰਨੇ ਪੁੱਤਰ ਸੀ। ਤਿਲੋਖਾ ਦੇ ਹੈਗੇ ਸੀਗੇ 2 ਪੁੱਤਰ, ਗੁਰਦਿੱਤਾ ਅਤੇ ਸੁਖਚੈਨ। ਠੀਕ ਹੈ, ਅੱਗੇ ਗੁਰਦਿੱਤਾ ਅਤੇ ਸੀਗੇ ਜਿਹੜੇ ਉਹ ਸੂਰਤ ਸਿੰਘ, ਇੱਕੋ ਹੀ ਇੱਕ ਮੁੰਡਾ ਸੀਗਾ, ਅਤੇ ਉਹਨਾਂ ਦੇ 2 ਪੁੱਤਰ ਅੱਗੇ ਹੋਰ ਸੀ, ਮਤਲਬ ਕਿ ਕਪੂਰ ਸਿੰਘ ਅਤੇ ਹਮੀਰ ਸਿੰਘ। ਜਿਹੜਾ ਹਮੀਰ ਸਿੰਘ ਹੈ ਇਹ ਉਹੀ ਹਮੀਰ ਸਿੰਘ ਹੈ ਜਿਹਨੇ ਕਿ ਨਾਭਾ ਰਿਆਸਤ ਦੀ ਸਥਾਪਨਾ ਕੀਤੀ। ਠੀਕ ਹੈ, ਇਹ ਨਾਭਾ ਰਿਆਸਤ ਦਾ ਚਲੋ ਅੱਡ ਚਲੇਗੀ, ਸਿਰਫ ਅੱਜ ਆਪਾਂ ਜੀਂਦ ਰਿਆਸਤ ਦੀ ਹੀ ਗੱਲ ਕਰਨੀ ਆ। ਅਤੇ ਆਪਣੇ ਤਿਲੋਕਾਂ ਬਾਰੇ ਦੇਖ ਲਿਆ, ਅਤੇ ਇੱਥੋਂ ਜਿਹੜੀ ਨਾਭਾ ਰਿਆਸਤ ਦੀ ਸ਼ੁਰੂਆਤ ਹੁੰਦੀ ਆ। ਠੀਕ ਹੈ, ਅੱਗੇ ਜਿਹੜੀ ਤਿਲੋਕਾਂ ਦੇ ਜਿਹਨਾਂ ਉਹਨਾਂ ਦਾ ਭਾਈ ਸੀਗਾ ਰਾਮਾ, ਅਤੇ ਅੱਗੇ ਰਾਮਾ ਦੇ ਸੀਗੇ ਜਿਹੜੇ ਉਹ 6 ਪੁੱਤਰ ਸੀਗੇ। ਪਹਿਲਾ ਹੈਗਾ ਸੀ ਸਭ ਤੋਂ ਵੱਡਾ ਦੂਨਾ, ਫਿਰ ਸੁਬਾ, ਫਿਰ ਆਲਾ, ਫਿਰ ਬੱਖਾ, ਫਿਰ ਬੁੱਧਾ, ਫਿਰ ਲੁੱਧਾ। ਅਤੇ ਇਹਨਾਂ 6 ਦੇ ਵਿੱਚੋਂ ਆਪਾਂ ਬਾਬਾ ਆਲਾ ਸਿੰਘ ਦਾ ਤਾਂ ਨਾਮ ਸੁਣਿਆ ਹੀ ਹੋਊਗਾ, ਹੈ ਨਾ। ਬਾਬਾ ਆਲਾ ਸਿੰਘ ਨੇ ਹੀ ਪਟਿਆਲਾ ਰਿਆਸਤ ਦੀ ਜਿਹੜੀ ਸਥਾਪਨਾ ਕੀਤੀ। ਸੋ ਇਹ ਪਟਿਆਲਾ ਰਿਆਸਤ ਵੀ ਇੱਥੋਂ ਅਲੱਗ ਹੋ ਜਾਂਦੀ ਹੈ, ਉਹਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਸੋ ਆਪਾਂ ਹੁਣ ਚੱਲਦੇ ਹਾਂਗੇ ਤਿਲੋਖਾ ਦੇ ਛੋਟੇ ਪੁੱਤਰ ਸੁਖਚੈਨ ਕੋਲ। ਸੁਖਚੈਨ ਦੇ ਅੱਗੇ 3 ਪੁੱਤਰ ਸੀਗੇ, ਆਲਮ ਸਿੰਘ, ਗਜਪਤ ਸਿੰਘ ਅਤੇ ਬਲਕਿ ਸਿੰਘ। ਗਜਪਤ ਸਿੰਘ ਦਾ ਜਿਹੜਾ ਜਨਮ ਹੋਇਆ ਸੀਗਾ ਉਹ 1738 ਦੇ ਵਿੱਚ ਹੋਇਆ, ਅਤੇ ਗੱਦੀ ਜਿਹੜੀ ਮਿਲੀ ਸੀਗੀ ਉਹ 1768 ਦੇ ਵਿੱਚ ਮਿਲੀ ਸੀ, ਅਤੇ ਡੈਥ ਹੋ ਗਈ ਸੀ 1799 ਦੇ ਵਿੱਚ। ਪਹਿਲਾਂ ਤਾਂ ਜਿਹੜੀ ਚੌਧਰੀ ਫੂਲ ਸਿੰਘ ਵੇਲੇ ਜਿਹੜੀ ਕੈਪੀਟਲ ਬਣੀ ਹੋਈ ਸੀ, ਰਾਜਧਾਨੀ ਸੀਗੀ, ਉਹ ਬਰਨਾਲਾ ਸੀ, ਪਰ ਹੌਲੀ ਹੌਲੀ ਇਹ ਵੱਖ ਵੱਖ ਰਾਜਧਾਨੀਆਂ ਬਣਦੀ ਹੈਗੀਆਂ। ਅਤੇ ਗਜਪਤ ਸਿੰਘ ਵੇਲੇ ਜਿਹੜੀ ਰਾਜਧਾਨੀ ਗਜਪਤ ਸਿੰਘ ਨੇ ਬਣਾਈ ਸੀ ਉਹ ਹੈਗੀ ਸੀ ਸੰਗਰੂਰ। ਠੀਕ ਹੈ, ਅਤੇ ਗੱਦੀ 1768 ਦੇ ਵਿੱਚ ਮਿਲੀ, ਤਾਂ ਪਹਿਲਾਂ ਤਾਂ ਇਹ ਜੀਂਦ ਹੀ ਰਹਿੰਦੇ ਸੀ, ਪਰ ਉੱਥੇ ਮਤਲਬ ਇੱਕ ਸਿੱਖ ਪਰਿਵਾਰ ਨਾਲ ਨਾਤਾ ਰੱਖਦੇ ਹੋਏ, ਹੈ ਨਾ, ਉੱਥੇ ਜੀਵਨ 'ਚ ਇਹਨਾਂ ਦਾ ਮਨ ਨਹੀਂ ਲੱਗਿਆ, ਅਤੇ ਉਸ ਤੋਂ ਬਾਅਦ ਇਹ ਸੰਗਰੂਰ 'ਚ ਆ ਗਏ, ਅਤੇ ਇਹਨਾਂ ਨੇ ਸੰਗਰੂਰ ਨੂੰ ਆਪਣੀ ਰਾਜਧਾਨੀ ਬਣਾਇਆ। ਅੱਗੇ ਗਜਪਤ ਦੇ 3 ਪੁੱਤਰ ਅਤੇ 2 ਕੁੜੀਆਂ ਸੀ, ਰਾਜਾ ਭਾਗ ਸਿੰਘ, ਭੁੱਪ ਸਿੰਘ, ਮੇਹਰ ਸਿੰਘ, ਰਾਜ ਕੌਰ ਅਤੇ ਬੀਬੀ ਬੇਗਮ।
ਰਾਜ ਕੌਰ ਬਾਰੇ ਤਾਂ ਤੁਸੀਂ ਵੀ ਜਾਣਦੇ ਹੀ ਹੋਵੋਗੇ। ਉਹੀ ਰਾਜ ਕੌਰ ਜਿਹਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ ਅਤੇ ਜਿਸ ਨੂੰ ਸ਼ੇਰੇ ਪੰਜਾਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਸ਼ੇਰੇ ਪੰਜਾਬ ਦਾ ਨਾਮ ਜਿਹੜਾ ਉਹਨੂੰ ਮਿਲਿਆ ਮਹਾਰਾਜਾ ਰਣਜੀਤ ਸਿੰਘ ਨੂੰ ਉਹ ਮਿਲਿਆ ਸੀ 1801 ਦੇ ਵਿੱਚ। ਅਤੇ ਹੁਣ ਰਾਜਾ ਰਾਜ ਕੌਰ ਦਾ ਜਿਹੜਾ ਵਿਆਹ ਸੀਗਾ ਉਹ ਮਹਾ ਸਿੰਘ ਨਾਲ ਹੋਇਆ। ਚਲੋ ਮਹਾ ਸਿੰਘ ਦੀ ਗੱਲ ਆਈ ਹੈ ਤਾਂ ਸਾਰਾ ਕੁਛ ਮੈਂ ਦੱਸ ਦਿੰਦਾ। ਅਤੇ ਆਪਾਂ ਗੱਲ ਕਰਦੇ ਹਾਂ ਕਿ ਸ਼ੁਕਰ ਚੱਕੀਆਂ ਮਿਸਲ ਜਿਹਨੇ ਬਣਾਈ ਸੀ ਉਹ ਸੀ ਬੁੱਧ ਸਿੰਘ। ਠੀਕ ਹੈ, ਬੁੱਧ ਸਿੰਘ ਦਾ ਪੁੱਤ ਸੀਗਾ ਨੌਦ ਸਿੰਘ ਅਤੇ ਨੌਦ ਸਿੰਘ ਦਾ ਪੁੱਤ ਸੀਗਾ ਚੜ੍ਹਤ ਸਿੰਘ। ਚੜ੍ਹਤ ਸਿੰਘ ਦਾ ਪੁੱਤ ਸੀਗਾ ਮਹਾ ਸਿੰਘ। ਮਹਾ ਸਿੰਘ ਦਾ ਵਿਆਹ ਹੋਇਆ ਰਾਜ ਕੌਰ ਨਾਲ ਅਤੇ ਰਾਜ ਕੌਰ ਨੇ ਦੀ ਕੁੱਖੋਂ ਪੈਦਾ ਹੋਇਆ ਮਹਾਰਾਜਾ ਰਣਜੀਤ ਸਿੰਘ। ਅਤੇ ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਸੀ ਦਲੀਪ ਸਿੰਘ, ਪਹਿਲਾ ਸਿੱਖ ਸੀ ਜਿਸ ਨੂੰ ਕਿ ਈਸਾਈ ਬਣਾਇਆ ਗਿਆ। ਠੀਕ ਹੈ ਜੀ, ਉਸ ਤੋਂ ਬਾਅਦ ਇਹਨਾਂ ਪੰਜਾਂ ਭੈਣ ਭਾਈਆਂ ਦੇ ਵਿੱਚੋਂ ਗੱਦੀ ਮਿਲੀ ਸੀ ਰਾਜਾ ਭਾਗ ਸਿੰਘ ਨੂੰ। ਰਾਜਾ ਭਾਗ ਸਿੰਘ ਨੂੰ ਗੱਦੀ ਮਿਲੀ ਸੀ 1799 ਦੇ ਵਿੱਚ। 1799 ਦੇ ਵਿੱਚ ਗੱਦੀ ਮਿਲੀ, 1760 ਦੇ ਵਿੱਚ ਜਨਮ ਅਤੇ 1819 ਦੇ ਵਿੱਚ ਚੱਲ ਬਸੇ ਸੀ। ਰਾਜਾ ਭਾਗ ਸਿੰਘ ਦੇ ਅੱਗੇ ਤਿੰਨ ਪੁੱਤਰ ਸੀ। ਤਿੰਨ ਪੁੱਤਰਾਂ ਦੇ ਵਿੱਚੋਂ ਰਾਜਾ ਫਤਿਹ ਸਿੰਘ ਨੂੰ ਗੱਦੀ ਮਿਲੀ 1819 ਦੇ ਵਿੱਚ। 1822 ਦੇ ਵਿੱਚ ਰਾਜਾ ਫਤਿਹ ਸਿੰਘ ਦੀ ਮੌਤ ਤੋਂ ਬਾਅਦ ਸੰਗਤ ਸਿੰਘ ਨੂੰ ਗੱਦੀ 'ਤੇ ਬਿਠਾਇਆ ਗਿਆ 1822 ਦੇ ਵਿੱਚ। ਅਤੇ 1834 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਦੀ ਕੋਈ ਸੰਤਾਨ ਨਹੀਂ ਸੀ ਅਤੇ ਇਹਨਾਂ ਦੇ ਵਿੱਚ ਰੌਲਾ ਪਿਆ ਰਿਹਾ ਕਿ ਗੱਦੀ ਕੌਣ ਸੰਭਾਲੂਗਾ। ਹਰ ਕੋਈ ਕਹਿੰਦਾ ਸੀ ਮੈਂ ਸੰਭਾਲਦਾ, ਪਰ ਉਹ 3 ਸਾਲ ਨੇ ਜਿਹੜੇ ਇਸ ਤਰ੍ਹਾਂ ਹੀ ਲੰਘਦੇ ਗਏ। ਉਹਨਾਂ ਚਿਰ ਕੀ ਸੀਗਾ, ਸੰਗਤ ਸਿੰਘ ਦੀ ਮਦਰ ਨੇ ਹੀ ਉਹਨਾਂ ਚਿਰ ਰਾਜਕਾਲ ਸੰਭਾਲਿਆ ਅਤੇ ਸਾਰਾ ਕਾਰਜ ਉਹੀ ਦੇਖਦੇ ਸੀ। ਉਸ ਤੋਂ ਬਾਅਦ 1837 ਦੇ ਵਿੱਚ ਸਰੂਪ ਸਿੰਘ ਨੂੰ ਗੱਦੀ 'ਤੇ ਬਿਠਾਇਆ ਜਾਂਦਾ। ਜਨਮ 1812 'ਚ ਅਤੇ ਡੈਥ ਹੋਈ ਸੀ 1864 ਦੇ ਵਿੱਚ। ਇੱਕ ਗੱਲ ਇਹ ਕਿ ਬਨਾਸਰ ਬਾਗ ਦੇ ਵਿੱਚ ਜਿਹੜੀ ਬਾਰਾਂਦਰੀ ਬਣੀ ਹੋਈ ਆ, ਸੰਗਤ ਸਿੰਘ ਨੇ ਉਸਦਾ ਕੰਮ ਸੀਗਾ ਜਿਹੜਾ ਸ਼ੁਰੂ ਕਰਵਾਇਆ। ਹੌਲੀ ਹੌਲੀ ਉਹ ਐਂਡ ਤੱਕ ਆਉਂਦਿਆਂ ਕੰਮ ਪੂਰਾ ਹੋਇਆ ਸੀ ਅਤੇ ਸਰੂਪ ਸਿੰਘ ਨੇ ਵੀ ਉਸਨੂੰ ਅੱਗੇ ਵਧਾਉਣ 'ਚ ਭੂਮਿਕਾ ਨਿਭਾਈ ਆ। ਅਤੇ ਗੱਦੀ 1837 ਦੇ ਵਿੱਚ, 1864 ਦੇ ਵਿੱਚ ਡੈਥ ਹੋਣ ਤੋਂ ਬਾਅਦ 1864 ਦੇ ਵਿੱਚ ਰਘੁਬੀਰ ਸਿੰਘ ਨੂੰ ਗੱਦੀ ਮਿਲਦੀ ਆ। ਰਾਜਾ ਸਰੂਪ ਸਿੰਘ ਦੇ ਦੋ ਬੇਟੇ ਸੀ, ਰਣਧੀਰ ਸਿੰਘ ਅਤੇ ਰਾਜਾ ਰਘੁਬੀਰ। ਰਘੁਬੀਰ ਸਿੰਘ ਦਾ ਜਿਹੜਾ ਪਿਤਾ ਸੀ ਸਰੂਪ ਸਿੰਘ, ਅੰਗਰੇਜ਼ਾਂ ਨਾਲ ਇਹਨਾਂ ਦੀ ਇੰਨੀ ਸਾਂਝ ਸੀ ਕਿ ਸਾਰੇ ਜੀਂਦ ਰਿਆਸਤ ਦੇ ਰਾਜਿਆਂ ਦੀ, ਕਿ ਹਰ ਇੱਕ ਚੀਜ਼ ਦੀ ਜਿਸ ਚੀਜ਼ ਦੀ ਵੀ ਲੋੜ ਪੈਂਦੀ ਸੀ ਇਹ ਅੰਗਰੇਜ਼ਾਂ ਤੱਕ ਪਹੁੰਚਾਉਂਦੇ ਸੀ। ਜਿਸ ਤਰ੍ਹਾਂ ਕਿ ਸਰੂਪ ਸਿੰਘ ਨੇ 1857 ਦਾ ਜਿਹੜਾ ਰਿਵੋਲਟ ਸੀਗਾ ਉਸਦੇ ਵਿੱਚ ਸਹਾਇਤਾ ਕੀਤੀ ਅੰਗਰੇਜ਼ਾਂ ਦੀ। ਅਤੇ ਜਿਹੜੀਆਂ ਵੀ ਦੋ ਐਂਗਲੋ ਸਿੱਖ ਵਾਰ ਹੋਈਆਂ ਨੇਗੀਆਂ, ਪਹਿਲੀ ਐਂਗਲੋ ਸਿੱਖ ਵਾਰ 1845-46 ਦੇ ਵਿੱਚ ਅਤੇ ਦੂਸਰੀ ਇਹਦੀ 1848-49 ਦੇ ਵਿੱਚ, ਜਿਹੜੀਆਂ ਵੀ ਉਹਦੇ ਵਿੱਚ 9 ਲੜਾਈਆਂ ਲੜੀਆਂ ਗਈਆਂ, ਅਤੇ ਉਹਦੇ ਵਿੱਚ ਸਹਾਇਤਾ ਜੋ ਕੀਤੀ ਸੀ ਅੰਗਰੇਜ਼ਾਂ ਦੀ ਉਹ ਸਰੂਪ ਸਿੰਘ ਨੇ ਹੀ ਕੀਤੀ ਸੀ। ਤਾਂ ਹੀ ਸਿੱਖ ਨੇ ਜਿਹੜੇ ਧੋਖੇ ਕਾਰਨ ਹੈ ਨਾ ਹਾਰ ਗਏ ਸੀ ਕਈ ਲੜਾਈਆਂ। ਸੋ ਇਹਨਾਂ ਦਾ ਬਹੁਤ ਸਾਂਝ ਰਹੀ ਹੈਗੀ ਅੰਗਰੇਜ਼ਾਂ ਨਾਲ। ਅਤੇ ਅੱਗੇ ਵੱਧਦੇ ਹਾਂ, ਰਘੁਵੀਰ ਸਿੰਘ ਦੀ ਜਿਹੜੀ ਮੌਤ ਆ ਉਹ 1887 ਦੇ ਵਿੱਚ ਹੁੰਦੀ ਆ। ਬਲਵੀਰ ਸਿੰਘ ਦੀ ਜਿਹੜੀ ਮੌਤ ਹੈ ਉਹ 1883 ਦੇ ਵਿੱਚ ਹੋ ਜਾਂਦੀ ਹੈਗੀ। ਕਿਹਾ ਜਾਂਦਾ ਕਿ ਬਲਵੀਰ ਸਿੰਘ ਦੀ ਮੌਤ ਤੋਂ ਬਾਅਦ ਰਘੁਬੀਰ ਸਿੰਘ ਨੂੰ ਇੱਕ ਬਹੁਤ ਵੱਡਾ ਸਦਮਾ ਲੱਗਿਆ ਅਤੇ 1887 ਦੇ ਵਿੱਚ ਉਹ ਸਵਰਗਵਾਸ ਹੋ ਗਏ ਸੀਗੇ। ਅਤੇ ਉਸ ਤੋਂ ਬਾਅਦ ਬਲਵੀਰ ਸਿੰਘ ਦੀ ਭੈਣ ਸੀ ਜਿਹੜੀ, ਉਹਨੇ ਕਲਸੀਆ ਦੇ ਕਿਰਾਏ ਸੀਗਾ ਉਹਦੇ ਨਾਲ ਵਿਆਹ ਕੀਤਾ ਅਤੇ ਉਹਨਾਂ ਦੇ ਅੱਗੇ ਦੋ ਬੱਚੇ ਸੀਗੇ। ਬਲਵੀਰ ਸਿੰਘ ਦੇ ਅੱਗੇ ਦੋ ਬੱਚੇ ਸੀ, ਰਣਵੀਰ ਸਿੰਘ ਅਤੇ ਬਲਵੀਰ ਕੌਰ। ਰਣਵੀਰ ਸਿੰਘ ਦਾ ਜਨਮ 1879 ਦੇ ਵਿੱਚ ਹੋਇਆ ਸੀਗਾ ਅਤੇ 1948 ਤੱਕ ਰਾਜ ਕੀਤਾ। 9 ਸਾਲ ਦੀ ਉਮਰ 'ਚ ਹੀ ਗੱਦੀ ਮਿਲ ਗਈ ਸੀਗੀ। ਉਸ ਤੋਂ ਬਾਅਦ ਰਣਵੀਰ ਸਿੰਘ ਦੀ ਵੀ ਬਹੁਤ ਗੂੜੀ ਸਾਂਝ ਰਹੀ ਅੰਗਰੇਜ਼ਾਂ ਨਾਲ, ਜਿਹਦੇ ਕਾਰਨ ਅੰਗਰੇਜ਼ਾਂ ਨੇ ਉਹਨਾਂ ਨੂੰ
रणवीर सिंह नूं इनाम वजों एक झज्जर रियासत का हिस्सा सीगा दादरी वह गिफ्ट किया रणवीर सिंह नूं। वैसे तो 1947 जदों भारत आज़ाद होया तो सारिया रियासतों ने जिहड़ियां इकट्ठियां कर दित्तियां सी 1948 पर जिहड़ी अपनी जींद रियासत सी ते कुछ होर रियासतां सीगियां उन्होंने इनकार कर दिता सीगा। रणवीर सिंह ने आज़ादी तो बाद भी राज कीता 1 अप्रैल तो लैके 6 मई 1948 तक। 1930 मार्च 1948 तक तो रियासतां जिहड़ियां मिला दित्तियां सी ते 1 अप्रैल तो लैके 6 मई 1948 तक आज़ादी तो बाद भी राज कीता। रणवीर सिंह दा 4 ब्याह होए, पहला सीगा ढेलमा कौर नाल, दूसरा सी जसवंत कौर नाल, तीसरा सी दीप कुमार नाल ते चौथा सीगा गुरचरण कौर दे नाल। रणवीर सिंह दे 12 बच्चे सी टोटल, 5 मुंडे ते 7 कुड़ियां सी। ते हुण आपां गल करदे हां कि रणवीर सिंह ने आपदे समें दे विच की बनाया। संगरूर दे विच सिविल हस्पताल बनाया जिन्हों के विक्टोरिया हस्पताल कहा जाता सी उस समय 1901 दे विच। दूसरा बनाया 1901 दे विच रणवीर क्लब। तीसरा बनाया वटरनरी होस्पिटल 1914 दे विच। ते रणवीर कॉलेज बनाया 1939 दे विच। ते संगरूर दे विच एक GGS स्कूल भी है, गुरनाम सिंह पब्लिक स्कूल नाम दे नाल जाणिया जांदा। उत्थे बहादुर बख्शी गुरनाम सिंह दी रिहायश हुंदी सीगी। ਉਹ ਕਮਾਂਡਰ ਇਨ ਚੀਫ ਸੀਗਾ ਜੀਂਦ ਰਾਜ ਦੀਆਂ ਜੋ ਫੌਜਾਂ ਸੀਗੀਆਂ। 2017 ਦੇ ਵਿੱਚ ਸਕੂਲ ਨੇ ਗੋਲਡਨ ਜੂਬਲੀ ਸੈਲੀਬ੍ਰੇਟ ਕੀਤਾ ਸੀਗਾ ਅਤੇ ਬੜਾ ਚੌਂਕ ਅਤੇ ਛੋਟਾ ਚੌਂਕ ਸੀਗਾ ਜਿਹੜਾ ਉਹ ਰਘਵੀਰ ਸਿੰਘ ਨੇ ਬਣਵਾਇਆ ਸੀਗਾ। ਅਤੇ ਸੰਗਰੂਰ ਦਾ ਜਿਹੜਾ ਮਤਲਬ ਪੈਟਰਨ ਸੀਗਾ ਉਹ ਉਸ ਤਰ੍ਹਾਂ ਦਾ ਸੀਗਾ ਜਿਸ ਤਰ੍ਹਾਂ ਕਿ ਪਿੰਕ ਸਿਟੀ ਜੈਪੁਰ ਦਾ ਬਣਿਆ ਹੋਇਆ। ਉੱਥੋਂ ਉਸ ਹਿਸਾਬ ਦੇ ਪੈਟਰਨ ਦੇ ਨਾਲ ਉਸ ਪੈਟਰਨ ਦੇ ਨਾਲ ਸ਼ਹਿਰ ਦੇ ਚਾਰੇ ਖੂੰਜਿਆਂ 'ਤੇ ਗੁਰਦੁਆਰੇ ਅਤੇ ਮੰਦਿਰ ਬਣਵਾਏ ਗਏ। ਅਸੀਂ ਹੁਣ ਮਿਊਜ਼ੀਅਮ 'ਚ ਜਾ ਕੇ ਆਏ ਨਾ, ਉੱਥੇ ਮਤਲਬ ਫੋਟੋਗ੍ਰਾਫੀ ਲਈ ਅਲਾਓ ਹੈ ਨਹੀਂ ਸੀਗਾ, ਇਸ ਕਰਕੇ ਕੋਈ ਫੋਟੋ ਤਾਂ ਨਹੀਂ ਫਿਲਹਾਲ ਅਸੀਂ ਦਿਖਾ ਸਕੇ। ਅਤੇ ਮੈਨੂੰ ਤਾਂ ਐਂ ਸੀਗਾ ਵੀ ਉਹਦੇ ਵਿੱਚ ਅੰਦਰ ਟਿਕਟ ਹੋਊਗੀ ਅਤੇ ਵੀ ਅਸੀਂ 1-2 ਫੋਟੋਆਂ ਲੈ ਲਾਂਗੇ ਜਾਂ ਫਿਰ ਵੀਡੀਓ ਬਣਾ ਲਾਂਗੇ, ਪਰ ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਟਿਕਟ ਦਾ ਅਰੇਂਜਮੈਂਟ ਹੈ ਹੀ ਨਹੀਂ ਸੀਗਾ ਫੋਟੋਗ੍ਰਾਫੀ ਲਈ। ਅਤੇ ਅੰਦਰ ਬਸ ਅਸੀਂ ਦੇਖ ਕੇ ਆ ਗਏ ਸੀ। ਹੁਣ ਪਿੱਛੇ ਜਾ ਰਹੇ ਸੀ ਅਤੇ ਇੱਧਰ ਦੀ ਕੋਸ਼ਿਸ਼ ਕਰ ਰਹੇ ਸੀਗੇ ਜਿਹੜਾ ਪਿੱਛੇ ਗੇਟ ਆ ਨਾ, ਪਰ ਹੁਣ ਉਹ ਗੇਟ ਵੀ ਬੰਦ ਕਰਤੇ ਅਤੇ ਆਹ ਮਿਊਜ਼ੀਅਮ ਆ ਪਿੱਛੇ ਰਹਿ ਗਿਆ ਜਿਹੜਾ। ਜਿੰਨੀ ਜਾਣਕਾਰੀ ਨਾ ਮੈਨੂੰ ਹੈਗੀ ਆ, ਹੁਣ ਇਹ ਸਾਰਾ ਜਿਹੜਾ ਰੈਨੋਵੇਸ਼ਨ ਸ਼ੁਰੂ ਹੋਈ ਸੀਗੀ, ਪਹਿਲਾਂ ਤਾਂ ਹਾਲਾਤ ਖਰਾਬ ਸੀਗੇ ਕਿਉਂਕਿ ਇੰਨੇ ਕਈ ਸਾਲਾਂ ਤੋਂ ਇਸ ਤਰ੍ਹਾਂ ਹੀ ਪਿਆ ਸੀਗਾ। ਕਿਸੇ ਨੇ ਮਤਲਬ ਕਿ ਕੋਈ ਵੀ ਸਰਕਾਰ ਆਉਂਦੀ ਸੀ ਨਾ ਹੀ ਪੈਸਾ ਜਨਰੇਟ ਹੁੰਦਾ ਸੀ ਇਹਦੀ ਰੈਨੋਵੇਸ਼ਨ ਲਈ। ਅਤੇ 2015 ਦੇ ਵਿੱਚ ਇਹਦਾ ਕੰਮ ਸ਼ੁਰੂ ਹੋਇਆ ਸੀ ਜੋ ਕਿ ਹੁਣ 2021 ਦੇ ਵਿੱਚ ਆ ਕੇ ਖਤਮ ਹੋਇਆ ਗਾ। ਅਤੇ ਇਸ ਦੇ ਪਿੱਛੇ ਅਤੇ ਉੱਧਰ ਜਾਣਾ ਤਾਂ ਹੈਗਾ ਸੀ, ਫਿਲਹਾਲ ਉੱਧਰ ਗੇਟ ਬੰਦ ਹੈਗਾ, ਅਸੀਂ ਦੇਖਣਾ ਹੈ ਸਿਰਫ ਮਿਊਜ਼ੀਅਮ। ਅਤੇ ਹੁਣ ਰੋਟੀ ਖਾਣ ਲੱਗ ਗਈ ਮਗਰ ਜਾਣ ਦਾ ਰਾਹ, ਹੁਣ ਉਹ ਤਾਂ ਕਹਿ ਕੇ ਕਹਿ ਦਿੰਦੇ ਉਹਨੂੰ ਬੰਦ ਆ, ਉਹਦਾ ਜਿੰਦਾ ਲੱਗਿਆ ਹੋਇਆ ਉਹ ਪਰਾਂ ਦੀ ਹੈ। ਗ੍ਰੀਨ ਗੇਟ ਗਿਆ ਸੀ ਉਹਨੇ? ਹਾਂ, ਗ੍ਰੀਨ ਗੇਟ ਗਿਆ ਸੀਗਾ। ਉਹ ਕਿੱਥੇ ਨੇ ਜਾਓ ਪੁੱਛ ਕੇ ਆਉਣ ਤੁਹਾਡੀ ਗੱਲਬਾਤ ਨਹੀਂ, ਉਸੇ ਨਾਲ ਹੀ ਜਾਓ ਕਿਆ ਖਿਲਾ ਦੇ ਯਾਰ ਬਾਈ ਬਣ ਕੇ। ਉਹ ਉੱਧਰ ਜਿਹੜਾ ਮੁੰਡਾ ਆਇਆ ਨਾ ਸਾਡੇ ਕੋਲੋਂ ਲੰਘਿਆ ਜਿਹੜਾ ਕੁਰਸੀ ਤੇ ਬੈਠਾ ਸੀ, ਉਹ ਉਧਰੋਂ ਆਇਆ ਜਿੰਦਾ ਲਾ ਕੇ ਆਇਆ। ਪਿਛਲੇ ਪਾਸੇ ਜਾਣ ਦਾ ਕੀ ਹੈ ਰਸਤਾ ਹੈਗਾ? ਆਇਆ ਆਪਾਂ ਪੁੱਛ ਕੇ ਆਉਣੇ ਉਹ ਕਿੱਥੇ ਨੇ। ਸੋ ਹੁਣ ਪੁੱਛ ਕੇ ਆਉਣੇ ਅਸੀਂ ਵੀ ਪਿੱਛੇ ਜਾਣ ਦਾ ਰਸਤਾ ਖਿਲਾ ਦੇਣ ਤਾਂ ਵਧੀਆ ਗੱਲ ਆ। ਵੈਸੇ ਬਣਨ ਲੱਗ ਗਈ ਉਹਨਾਂ ਨਾਲ, ਸ਼ਾਇਦ ਉਹ ਖਲਵਾ ਦੇਣਗੇ। ਪਹਿਲਾਂ ਇਹਨਾਂ ਨੇ ਕਿਹਾ ਵੀ ਰਸਤਾ ਬੰਦ ਹੈਗਾ ਅਤੇ ਹੁਣ ਰਸਤਾ ਸਾਡੀ ਰਿਕੁਐਸਟ ਕਰਨ 'ਤੇ ਉਹਨਾਂ ਨੇ ਕਹਿਤਾ ਵੀ ਉਹ ਜਗ੍ਹਾ ਹੈਗੀ ਆ, ਤੁਸੀਂ ਉਹਦੇ ਵਿੱਚ ਜੀ ਜਾ ਸਕਦੇ। ਉਹ ਰਸਤੇ ਦੇ ਵਿੱਚ ਦੇਖਦੇ ਹਾਂ ਤੋ ਖੁਸ਼ੀ ਹੋਈ ਹੈ ਬਹੁਤ ਜ਼ਿਆਦਾ, ਸਾਨੂੰ ਵਾਪਸ ਮੁੜਨਾ ਪੈਂਦਾ ਨਹੀਂ ਸਾਨੂੰ ਘਰ ਨੂੰ ਹੀ। ਚਲੋ ਚਲੋ, ਓਹੋ ਯਾਰ ਇੱਧਰਲਾ ਗੇਟ ਵੀ ਮੈਂ ਤਾਂ ਬੰਦ ਲਾ ਦਾ ਹੈ ਨਾ, ਉਹ ਖੁੱਲ੍ਹਾ ਓਏ ਖੁੱਲ੍ਹਾ ਖੁੱਲ੍ਹਾ ਗੇਟ ਓਏ ਮਿਲ ਗਿਆ ਬਾਈ ਖੁੱਲ੍ਹਾ, ਸਿਰਾ ਹੀ ਹੋ ਗਿਆ ਕੰਮ। ਉੱਤੇ ਲੰਘ ਰਹੇ ਨੇ ਹੋਟਲ ਦੇ ਵਿੱਚ, ਇਹਨਾਂ ਨੂੰ ਤਬਦੀਲ ਕਰ ਦਿੱਤਾ ਰੈਸਟੋਰੈਂਟ ਦੇ ਵਿੱਚ ਤਾਂ ਕਿ ਉਹਨਾਂ ਨੂੰ ਕਮਾਈ ਆ ਜਿਹੜੀ ਹੁੰਦੀ ਰਹੇ। ਅਤੇ ਉਸ ਤੋਂ ਬਾਅਦ ਇਹ ਸਾਰਾ ਵਿਊ ਜਿਹੜਾ ਪਿੱਛੇ ਮਿਊਜ਼ੀਅਮ ਦੇ ਪਿਛਲੇ ਇਹਦਾ ਆਉਂਦਾ ਹੈ ਪਾਸੇ ਦਾ। ਗੱਡੀ
15 च शुरू होने तो बाद 21 च कंप्लीट होए दा एक गल तो हैगी भी बहुत मन ला के किया हुआ काम इन्हू है ना किन्ना सोहना लगता देखो आ गई बैक साइड आ गई वो बैक साइड जिथे आप असी म्यूजियम के जाके आए तो तकरीबन हूँ हर एक चीज़ है जी वधिया कर दी गई हैगी रेनोवेशन दे नाल आ गए फुहारे हैं डेकोरेशन दे लई ओए आपां ओ रास्ते विच दी आउणा सी है ना जिहड़ा बंद हैगा उत्तों दी आउणा बह मार के घूम के सानूं आ तां सारे नवें आ नवें बणाए होए ने मैं कह सारे है ना आ खिचनी अरे खिच लै जी साडा फोटो सैशन है जिहड़ा खत्म हुंदा होया मैं बब्बू दा चाप पूरा हो गया असीं हुण चल रहे हैं घर नूं 4 बज चुके ने पूरा हो गया पर हले होया नहीं म्यूजियम दे विच फोटो दा खिचवाउण दित्तियां टिकट होनी चाहीदी सी उहदे विच है ना Hasta mi día, te esperaré todo mi día. Te esperaré hasta mi día.